चाची मेरी गल भी नहीं सुन रही, गल जरा मैं सकी शरीफ लाया है मिठा चाचा सामने मौजूद है। बीबी मुंह दूसरे पासे करके आदि बस हूं आप तू जरूर सकी बचा मैं शर्म आ गई मेरी सहन चाचे गल नहीं की थी। चाचे नहीं तो बाजू तो पकड़ लिया आदि चाचा मेरे पीछे पीछे आ मेरी गल सो अगे अगे सकीना पिछे पिछे मौला आवास कितने ले आइए जिथा पींगे चली असगर सुता पे असगर मुंह तो कपड़ा हटाया कपड़ा हटा के दिए चाचा गौर नाल वेखना मेरा असगर मुंह बंद करेंदा है खोल नहीं सकता खोलता है बंद नहीं कर सकता चाचा अल्लाह का ना ही एक घुट पानी का लिया दे माते मेरा है तेरा पछ सकीना दे पास हैरान हो के आते हैं ओ मेरे मुर्शिद दी थी सकीना मैं एक बारी नहीं इक्की बार तेरे बापे तो इजाजत मांगी इक्की बार और तेरे बापे इजाजत नहीं दी तो जिस वेले इजाजत मांगदा तेरा बापा आता है अब्बास ते किवें टोरा तू मेरी फौज दा जरनैल और इक्की बार इमाम मना किया कि मैं इजाजत ना देता तू मेरी फौज का जरनैल है उस कदमा ते हाथ ला के फरमाया मौला बार बार जाते हो तू मेरी फौज का जरनैल है वो फौज केड़ी है फरमाया पास मकतल दे पास ना वे मेरी कान दे पिछो खयाम दे पास वे के उजड़िया तेरे सहारे ता वतन उटुरिया है अबास तू टुर गयो है तेरिया भेड़ा के नवैसम फिर इमाम इदा बार बार तेरे मौला इजाजत दे मेरी निबती नहीं अकबर भी टुर गया है कासम भी टुर गया है सारे मारे गए मौला मेरा जिगर फटता है मौला मेहरबानी कर इमाम फरमाया पास मौला मेरी गल सुन करीब बुलाया जड़े हां मौला फरमाया होर मेरे करीब आ होर करीब है फरमाया बास होर मेरे करीब आ करीब करके इमाम अलैहि सलाम अपना सर हान कर अब्बास दे कंधे ते रखया कंधे ते रख के ना फरमाया बास एक बार मैदान दे पास निगाह कर जब निगाह कीती है ना फरमाया बास की नजर आउंदे है आद मौला दा हते निगाह फौजे फौजा फरमाया बास फौजा बिठिया ने मेरे पास नो बिठा फरमाया मौला की में फरमाया इतनिया फौजा च मैनू हुसैन नो अकला छोड़ी वेंद फिर फरमाया बास तू तो एक मेरी फौज का जरनैल तू तो मेरिया भेण का आसरा मेहरबानी कर मिन्नत ला अकला छोड़ के न जा सकीना ना अकला की दिया सकीना तेरा बाबा नहीं मुझे ना देता सकीना क्या चाचा मैं तेरी सिफारिश कर दिया तू मेरा मशकी बन के टोल मशक अब्बास चावल लगे सकीना फरमाया नहीं चाचा मशकी तू बनना मेरा मशक भी मैं आप परोसो तारीख गवाए के हुसैन की फौज इतना बड़ा कद किसी का भी ना इतना सरकारे अब्बास का कद आई जनाबे सकीना का सिर आई चार या साढ़े तीन साल मशक जान लगे सकीना चावन नहीं दिती चाचा मैं आप पवानी फरमाया मेरा कद गुलाम दे सकीना तेरा कद छोटा किवें पवासे चाचा दे पासे वे क्या दी चाचा तू जो करो तो मैं तेरे कंधे ता मशक रख दिया झुकते झुकते इतना उम्मल बनीन दा चंद झुके ही ना
ਕਿ ਜਨਾਬੇ ਅਬਾਸ ਦੇ ਹੱਥ ਸਕੀਨਾ ਦੇ ਕਦਮਾਂ ਤੱਕ ਆ ਗਏ ਨੇ। ਬਸ ਨਾਲ ਆਵਾਜ਼ ਆਈ, ਅਬਾਸ ਤੇਰੀ ਵਫਾ ਤੋਂ ਸਦਕੇ ਹੁਣ ਤਾਂ ਤੂੰ ਮੇਰੀ ਜ਼ਹਰਾ ਮੈਂ ਜ਼ਹਰਾ ਦੀ ਔਲਾਦ ਦਾ ਵੀ ਇਤਰਾਮ ਕਰਦਾ ਵਾ, ਉਹ ਮੇਰੀਆਂ ਧੀਆਂ ਤੇ ਪੋਤਰੀਆਂ ਦਾ ਵੀ ਇਤਰਾਮ ਕਰਦਾ ਵਾ। ਪਵਾਲ ਮਸ਼ਰ ਅੱਗੇ ਅੱਗੇ ਸਕੀਨਾ, ਪਿੱਛੇ ਪਿੱਛੇ ਅਬਾਸ, ਸਾਹਮਣੇ ਬੈਠਾ ਇਹਨਾਂ ਜਿਵੇਂ ਮਿੱਟੀਆਂ ਤੇ ਜ਼ਹਰਾ ਦਾ ਲਾਲ। ਉੱਠ ਬੈਠੇ ਦੀਨ ਵੇਖ ਕੇ, ਉੱਠੇ ਹੁਸੈਨ ਅੱਗੇ ਵੱਧ ਕੇ ਧੀਰ ਚਾਹ ਜਾ ਕੇ ਸੀਨੇ ਨਾਲ ਲਾਇਆ ਤੀਰ, ਸਰ ਦਾ ਸਰ ਤੇ ਬੋਸਾ ਲੈ ਕੇ ਆ ਤੇ ਸਕੀਨਾ ਏ ਅਬਾਸ ਨੂੰ ਕੌਣ ਲੈ ਕੇ ਆਇਆ? ਫਰਮਾਇਆ ਬਾਬਾ ਮੈਂ ਲੈ ਕੇ ਆਈ। ਕਿਉਂ ਲੈ ਆਈ? ਫਰਮਾਇਆ ਬਾਬਾ ਮੇਰਾ ਵੀਰ ਅਸਗਰ ਦੱਸਾ ਦੀਦ ਸਰ ਤਾਂ ਬੋਸਾ ਲੈ ਕੇ ਆ ਤੇ ਸਕੀਨਾ ਟੁਰਿਆਂਦੀ ਤੇ ਪਈ ਹੈ ਤੇਰੇ ਛੇ ਮਹੀਨੇ ਆ, ਸਕੀਨਾ ਹੀ ਮੇਰਾ 32 ਸਾਲਾਂ ਦਾ ਮੈਂ ਔਖਾ ਪਾਲਿਆ, ਯਾਦ ਰੱਖੇ ਬੱਚੇ ਤੇਰਾ ਵੀ ਕੋਈ ਨਾ ਸੰਭਾਲ ਮੇਰਾ। ਮਿਹਨਤ ਕੀਤੀ ਬਾਬਾ ਮੇਰਾ ਤਲਾਬ, ਪਰ ਮੈਂ ਸਕੀਨਾ ਖਿਆਮ ਕਰਵਾ ਮੈਂ ਤੇਰੇ ਚਾਚੇ ਨੂੰ ਇਜਾਜ਼ਤ ਦੇਵਾਂ, ਮਿਲੀ ਨਾ ਇਜਾਜ਼ਤ ਪਰ ਮੈਂ ਆਵਾਜ਼ ਹੁੰਦਾ ਤੇ ਰੋਕਣਾ ਕੋਈ ਨਹੀਂ, ਲੇਕਿਨ ਮੇਰੀ ਗੱਲ ਸੁਣੇਗਾ, ਮੌਲਾ ਹੁਕਮ ਕਰੋ। ਫਰਮਾਇਆ ਅਬਾਸ ਤੇਰੇ ਤੁਰ ਵੰਜਨ ਨਾਲ ਤਰੇ ਕੰਮ ਹੋ ਲੈਣੇ, ਇਹ ਯਾਦ ਰੱਖਿਆ ਮੈਂ ਤੇਰੇ ਬਜੇਨਾ ਮੌਲਾ ਕਿਹੜੇ ਤਰੇ ਕੰਮ? ਫਰਮਾਇਆ ਪਹਿਲਾ ਕੰਮ ਇਹ ਹੋਣਾ ਹੈ ਅਬਾਸ ਤੇਰੇ ਤੁਰ ਵੰਜਨ ਨਾਲ ਕਰਬਲਾ ਦੀ ਜੰਗ ਮੁੱਕ ਲੈਣੀ, ਤੂੰ ਹੈ ਤੇ ਜੰਗ ਹੈ, ਤੂੰ ਠੁਰਸੇ ਤੇ ਜੰਗ ਨਹੀਂ ਵੱਧ ਜ਼ੁਲਮ ਸ਼ੁਰੂ ਹੋਵੇ। ਮੌਲਾ ਦੂਸਰਾ ਕੰਮ ਕਿਹੜਾ? ਫਰਮਾਇਆ ਬਾਸ ਦੂਸਰਾ ਕੰਮ ਇਹ ਹੋਣਾ ਤੇਰੇ ਟੁਰ ਵੰਜਣ ਨਾਲ ਮੈਂ ਗਰੀਬ ਦੀ ਕਮਰ ਝੁਕ ਵੰਜਣੀ। ਅਬਾਸ ਮੌਲਾ ਦੇ ਮੂੰਹ ਦੇ ਪਾਸ ਡਿੱਠਾ, ਤੀਸਰੀ ਗੱਲ ਦੱਸਾਂ ਮੌਲਾ ਤੀਸਰੀ ਤੇ ਦੱਸੋ। ਫਰਮਾਇਆ ਬਾਸ ਬਰਦਾਸ਼ਤ ਮੈਂ ਵੀ ਨਾ ਕਰ ਸਕਦਾ ਤੇ ਇੱਥੋਂ ਵੀ ਕੋਈ ਨਹੀਂ ਹੋਣਾ। ਮੌਲਾ ਕਿਹੜਾ ਕੰਮ? ਮੌਲਾ ਰੋਂਦੇ ਬੁਲੈਂਦੇ ਨਹੀਂ, ਤੀਸਰੀ ਵਾਰੀ ਕਦਮਾਂ ਤੇ ਹੱਥ ਲਾ ਕੇ ਆਉਂਦਾ ਵਤ ਮਾਂ ਦੇ ਦੁਖੀ ਪਾਸੇ ਦਾ ਵਾਸਤੇ ਜਲਦੀ ਦੱਸਾ। ਮੌਲਾ ਫਰਮਾਇਆ ਬਾਸ ਵਤ ਜ਼ਿਕਰ ਤੇ ਹੱਥ ਰੱਖ ਤੇਰੇ ਟੁਰ ਵੰਜਣ ਨਾਲ ਤਰੀਜਾ ਕੰਮ ਇਹ ਹੋਣਾ ਹੈ ਜ਼ਾਰਾ ਦੀਆਂ ਦੀਆਂ ਦੇ ਬੁਰਕੇ ਲਹਿ ਵਜਣ। ਦਿੱਤੀ ਇਜਾਜ਼ਤ ਫਰਮਾਇਆ ਮੇਰੀ ਤਰਫ ਇਜਾਜ਼ਤ ਦੀ ਜਾ ਵਤ ਉਹਨਾਂ ਕੋਲ ਜਿਹੜੀ ਤੇਰੇ ਆਸਰੇ ਤੇ ਵਤਨ ਤੇ ਟੁਰੀ ਹੈ। ਗਏ ਮੌਲਾ ਅਬਾਸ ਦਰਵਾਜ਼ੇ ਤੇ ਖੜ ਕੇ ਸਲਾਮ ਕੀਤਾ, ਅਸਲਾਮ ਅਲੈਕੁਮ ਯਾ ਅਹਿਲੇ ਬੈਤੇ ਨਬੂਵਾ, ਐ ਮਹਦਨੇ ਰਿਸਾਲਤ ਦੀਆਂ ਬਲੀਆਂ ਨੌਕਰ ਦਾ ਆਖਰੀ ਸਲਾਮ ਹੋ। ਸੈਣ ਫਿਰਜ਼ਾ ਦਰਵਾਜ਼ੇ ਤੇ ਆਈ, ਬੀਬੀ ਪੁੱਛਿਆ ਕੌਣ? ਵਾਪਸ ਗਈ ਹੈ ਰੋਂਦੀ ਰੋਂਦੀ, ਆਦੀ ਅਲੀ ਦੀ ਧੀ ਉੱਜੜ ਗਈ ਹੈ, ਅਬਾਸ ਦਰਵਾਜ਼ੇ ਤੇ ਆਏ ਬੈਠੇ। ਫਰਮਾਇਆ ਕਿਉਂ ਆਇਆ? ਅਲੀ ਦੀਦੀ ਆਉਂਦਾ ਮੈਨੂੰ ਮੌਤ ਦੀ ਇਜਾਜ਼ਤ ਦੇ। ਫਰਮਾਇਆ ਮਫਜ਼ਾ ਉਹਨਾਂ ਅੰਦਰ ਆ, ਮੌਲਾ ਹਾਂ ਭਾਈ ਹਾਂ ਅਲੀ ਦੀਆਂ ਧੀਆਂ ਦੇ ਸਾਹਮਣੇ ਅਲੀ ਦਾ ਪੁੱਤਰ ਨੌਕਰ ਸਡਵਾਈਂਦਾ ਰਿਹਾ, ਇਹ ਮਕਾਮ ਵੀ ਉਸ ਘਰ ਦਾ। ਅਦਬ ਦੀ ਵਜ੍ਹਾ ਤੋਂ ਸਰਕਾਰ ਅੰਦਰ ਦਾਖਲ ਨਾ ਹੋਏ, ਮੇਰੀ ਸੈਣ ਖੈਮੇ ਦੇ ਦਰਵਾਜ਼ੇ ਦੇ ਅੰਦਰ ਪਾਸੇ ਆ ਕੇ ਫਰਮਾਇਆ ਬਾਸ ਅੰਦਰ ਕਿਉਂ ਨਹੀਂ ਆਉਂਦਾ? ਰੋ ਗਿਆ ਦਿਲ, ਜ਼ਾਰਾ ਦੀ ਧੀ ਕਿਵੇਂ ਆਵਾਂ, ਮੈਂ ਨੌਕਰ ਹਾਂ ਤੂੰ ਸਰਦਾਰ ਆਜ਼ਾਦੀ ਹੈ। ਉਹ ਸਰ ਫਰਮਾਇਆ ਬਾਸ ਪੂਰੇ 3 ਸਾਲ ਜਦੋਂ ਦੁਨੀਆਂ ਤੇ ਆਇਆ ਹੈ ਮੈਂ ਹੱਥਾਂ ਤੇ ਚਾ ਕੇ ਖੇਡਦੀ ਰਹੀ ਹੈ, ਅਬਾਸ ਜੇ ਤੂੰ ਨਹੀਂ ਆਉਂਦਾ ਤਾਂ ਮੈਂ ਅਲੀ ਦੀ ਧੀ ਹੋ ਕੇ ਹੁਕਮ ਦਿੰਦੀਆਂ ਖੈਮੇ ਦੇ ਅੰਦਰ ਲੰਘ ਗਿਆ, ਹੁਕਮ ਮੰਨ ਕੇ ਮਜਬੂਰੀ ਨਾਲ ਅੰਦਰ ਆਏ ਸਿਰ ਝੁਕਿਆ।